ਉਹ ਬੱਲੇ ਵੀ ਜਵਾਨੋ, ਅਗਰ ਤੁਸੀਂ ਤੰਦੂਰ 'ਤੇ ਪਏ ਹੁੰਦੇ ਘੜੀ ਮੁੜੀ ਤੁਹਾਡੇ 'ਚ ਉਹਨਾਂ ਨੇ ਰੋਟੀ ਰੱਖਣੀ ਸੀ। ਇੱਥੇ ਪਤਾ ਨਹੀਂ ਕਦੋਂ ਛਕਣਾ ਵਾਲੇ ਘਰ ਜਾਣਾ ਅਤੇ ਫਿਰ ਵਿਕਣਾ ਤੁਸੀਂ ਮੇਰੇ ਕੋਲੋਂ। ਆ ਸਮਝ ਨਹੀਂ ਆਈ ਮੁੰਡੇ ਨੂੰ ਕਿੰਨੀ ਵਾਰੀ ਕਿਹਾ, ਸਾਰੇ ਮਾਲ ਨੂੰ ਟਾਕੀ ਮਾਰ ਕੇ ਰੱਖਿਆ ਕਰ। ਕਸਟਮਰ ਕਹਿੰਦਾ ਫਰੈਸ਼ ਮਾਲ ਹੋਵੇ, ਮਾੜਾ ਜਿਹਾ ਵੀ ਘੱਟਾ ਪਿਆ ਹੋਵੇ ਅਗਲੇ ਕਹਿੰਦੇ ਪੁਰਾਣਾ ਮਾਲ ਆ। ਵੀ ਆਹ ਬੰਦਾ ਪੁੱਛੇ ਪੁਰਾਣਾ ਮਾਲ ਹੈ, ਕਰੋੜ ਰੁਪਈਆ ਦੁਕਾਨ 'ਤੇ ਲਾ ਤਾ, ਹਜੇ ਲੋਕਾਂ ਨੂੰ ਪੁਰਾਣਾ ਮਾਲ ਲੱਗਦਾ। ਜਿੱਥੇ ਵੇਖੋ ਕੋਈ ਹਾਲ ਨਹੀਂ, ਜਿੱਥੇ ਵੇਖੋ ਕੋਈ ਹਾਲ ਨਹੀਂ ਕਿਸੇ ਦਾ ਵੀ ਹੈ। ਗਾਹਕ ਨੂੰ ਰੇਟ ਦੱਸੀ ਦਾ ਕਹਿੰਦਾ ਪਿਛਲਾ ਤਾਂ ਇਹਦੇ ਨਾਲੋਂ ਘੱਟ ਪੈਸਿਆਂ 'ਚ ਦੇ ਰਿਹਾ, ਅਤੇ ਬੰਦਾ ਪੁੱਛੇ ਉਹਦੇ ਕੋਲੋਂ ਲੈ ਲਾ ਤੂੰ, ਉਹਦੇ ਕੋਲੋਂ ਵੀ ਨਹੀਂ ਲੈਣਾ ਅਤੇ ਅਗਲੇ ਦਾ ਰੇਟ ਵੀ ਖਰਾਬ ਕਰ ਦੇਣਾ ਫੜ ਕੇ। ਉਹ ਮੁੰਡਿਆ ਪਲੇਟਾਂ ਦੀ ਗਿਣਤੀ ਕਰਤੀ ਆ, ਉਹ ਤੈਨੂੰ ਕਿੰਨੀ ਵਾਰੀ ਕਿਹਾ ਸਾਰੀਆਂ ਪਲੇਟਾਂ ਦੀ ਗਿਣਤੀ ਕਰਕੇ ਛਾਪਰ 'ਚ ਪਾ ਕੇ ਉੱਤੇ ਲਿਖ ਦਿਆ ਕਰੋ। ਉਹ ਪਤਾ ਹੀ ਨਹੀਂ ਲੱਗਦਾ ਕਿੰਨੀਆਂ ਪਲੇਟਾਂ ਦੀ ਗਿਣਤੀ ਕੀਤੀ ਆ। ਇਹਨਾਂ ਨੂੰ ਵੀ ਮਾਰ ਦਿਆ ਕਰੋ, ਉਹ ਇਹਨਾਂ ਨੂੰ ਵੀ ਝਾੜਨੀ ਲਾ ਦਿਆ ਕਰੋ ਭੋਰਾ। ਅੱਛਾ ਜੀ ਕੀ ਹੁੰਦਾ, ਇਹਨੂੰ ਝਾੜਿਆ ਵੀ ਕਰੋ ਨਾ, ਵੇਖ ਕੀ ਹਾਲ ਹੋਇਆ। ਉਹ ਤੇਰਾ ਭਲਾ ਹੋ ਜੇ, ਉਹ ਇਹ ਨਾ ਇਹ ਲਾੜੇ ਦੇ ਮੂੰਹ ਅੱਗੇ ਆਉਣੇ ਹੁੰਦੇ ਆ, ਤੇ ਜੇ ਉਹਦੇ ਪਹਿਲਾਂ ਹੀ ਅੱਗੇ ਘੱਟਾ ਆ ਗਿਆ, ਸਾਰੀ ਉਮਰ ਘੱਟੇ 'ਚ ਲੰਘ ਜਾਣੀ ਉਹਦੀ। ਠੀਕ ਹੋ ਗਿਆ ਨਾ? ਸਲਾਮ ਅਲੈਕੁਮ ਜੀ। ਵਾਲੇਕੁਮ ਸਲਾਮ। ਹਾਂਜੀ ਭਾਜੀ, ਕਿਸ ਤਰ੍ਹਾਂ ਭਾਈ? ਸ਼ੁਕਰ ਅੱਲਾ ਦਾ, ਤੁਸੀਂ ਸੁਣਾਓ। ਇਹ 3.5 ਫੁੱਟ ਇਸ ਤਰ੍ਹਾਂ ਜੀ, 3.5 ਫੁੱਟ ਚੜਾਈ ਆ। ਅੱਛਾ, ਤੇ 7 ਫੁੱਟ ਲੰਬਾਈ ਆ। ਉਹਨੂੰ ਅੱਛੀ ਤਰ੍ਹਾਂ ਡੈਕੋਰੇਟ ਕਰਨਾ। ਕਰ ਦਿਆਂਗੇ ਭਾਈ ਨੂੰ, ਇਹ ਫੁੱਟਾਂ ਦਾ ਹਿਸਾਬ ਹੁੰਦਾ ਸਾਡੇ ਕੋਲ ਭਾਜੀ। ਮਾਲ ਮਹਿੰਗਾ ਲਵਾਉਣਾ ਸਸਤਾ ਲਵਾਉਣਾ ਕਿੱਦਾਂ ਦੀ ਮਤਲਬ ਡੈਕੋਰੇਸ਼ਨ? ਅੱਛਾ ਅੱਛਾ, ਸੋਹਣਾ ਮਾਲ ਅੱਛਾ ਹੀ ਹੁੰਦਾ ਜੀ, ਮਾਲ ਮਾੜਾ ਹੁੰਦਾ ਹੀ ਨਹੀਂ ਸਾਕੋ, ਮਾਲ ਸਾਰਾ ਹੀ ਅੱਛਾ ਹੁੰਦਾ। ਜ਼ਰਾ ਘੱਟਾ ਘੁੱਟਾ ਪਿਆ ਵਾ, ਐਂ ਝਾੜਨੀ ਮਾਰਨੀ ਆ, ਫਰੈਸ਼ ਮਾਲ ਹੋ ਜਾਣਾ ਜੀ ਸਾਰਾ। ਅਤੇ ਆਹ ਆਂਦਰਾ ਕਿਸ ਤਰ੍ਹਾਂ? ਹੈਂ ਆਂਦਰਾ? ਉਹ ਭਾਈ ਆਂਦਰਾ ਨਹੀਂ ਹੈ, ਲੜੀਆਂ ਵਾ। ਇਹ ਲੜੀਆਂ ਕਹਿੰਦੇ ਭਾਈ ਨਾ ਨਾ, ਸਾਨੂੰ ਨਹੀਂ ਲੜੀਆਂ ਚਾਹੀਦੀਆਂ। ਹਾਂਜੀ, ਸਾਨੂੰ ਤਾਂ ਸੁਲਾ ਸਫਾਈ ਚਾਹੀਦੀ ਹੈ। ਕੀ ਮਤਲਬ? ਲੜੀਆਂ ਹੋਣ ਤੇ ਮੈਂ ਉੱਥੇ ਘਰ ਲਿਜਾ ਕੀ ਕਰਨੀ ਆ? ਇਹਨਾਂ ਦਾ ਨਾਂ ਲੜੀਆਂ ਵਾ ਭਾਜੀ, ਫੁੱਲਾਂ ਦੀਆਂ ਲੜੀਆਂ। ਹਾਂਜੀ ਹਾਂਜੀ, ਵੀ ਜਿਹੜੀਆਂ ਵੀ ਇਹ ਲੜੀਆਂ ਨਾ ਹੋਣ। ਅੱਛਾ, ਮੈਂ ਕਹਿੰਦਾ ਜਿਹੜਾ ਕੰਮ ਸੁਲਾ ਸਫਾਈ ਨਾ ਹੋ ਜਾਵੇ, ਹਾਂਜੀ, ਉਹਦੇ ਵਰਗੀ ਰੀਸ ਕੋਈ ਨਹੀਂ। ਹਾਂ ਇਹ ਤੇ ਹੈ ਭਾਜੀ, ਚਲੋ ਕੋਈ ਨਹੀਂ, ਆਪਾਂ ਫੁੱਲ ਬੂਟੀਆਂ ਕਹਿ ਲਾਂਗੇ, ਆਪਾਂ ਲਾਜ਼ਮੀ ਲੜੀਆਂ ਕਹਿਣਾ। ਇਹ ਸਾਫਾ ਲਿਆ ਹੀ ਇੱਦਾਂ ਦਾ ਸੀ ਜਾਂ ਪੂੰਝ ਪੂੰਝ ਕੇ ਇੱਦਾਂ ਦਾ ਹੋ ਗਿਆ? ਦੇਖੋ ਨਾਲ ਹੀ ਰਲਣ ਦਿਆ ਤੁਹਾਡੇ ਇਸ ਟਾਈਮ, ਚੰਗੀ ਦੂਰੋਂ ਆਏ ਜੇ ਲੱਗਦਾ। ਹਾਂਜੀ ਹਾਂਜੀ, ਲਓ ਜੀ ਜਨਾਬ, ਅਸੀਂ ਲਈਦਾ ਵਾ 6000 ਰੁਪਈਆ ਫੁੱਟ। ਤੇ ਆਹ ਕਿਸ ਤਰ੍ਹਾਂ? ਇਹ ਹੈਗੀ 550 ਦੀ ਜੀ। ਨਹੀਂ ਰੇਟ ਤਾਂ ਤੁਹਾਡਾ ਸਹੀ ਆ। ਰੇਟ ਭਾਈ ਸਹੀ ਆ, ਤੇ ਗਾਹਕ ਆਉਂਦਾ, ਗਾਹਕ ਪੂਰਾ ਬਾਜ਼ਾਰ ਤੁਰ ਫਿਰ ਕੇ ਫਿਰ ਇੱਥੇ ਹੀ ਆਉਂਦਾ, ਇਹਦਾ ਮਤਲਬ ਰੇਟ ਸਹੀ ਆ ਸਾਡਾ। ਕਰਨਾ ਕੀ ਆ? ਮੌਜਾਂ ਕਰੋ ਪਹਿਲੇ। ਹਾਂਜੀ, ਮੌਜਾਂ ਤਾਂ ਕਰਦੇ ਆ ਜਦੋਂ ਦੀ ਵੱਡਿਆਂ ਨੇ ਦੁਕਾਨ ਪਾ ਕੇ ਦਿੱਤੀ ਆ। ਇੱਥੇ ਗਾਹਕ ਧੱਕਾ ਚੰਗਾ ਲੱਗ ਜਾਂਦਾ, ਸ਼ਾਮ ਨੂੰ ਦਿਹਾੜੀ ਸੋਹਣੀ ਬਣ ਜਾਂਦੀ, ਬੱਚਿਆਂ 'ਚ ਜਾ ਕੇ ਮੌਜਾਂ ਹੀ ਕਰੀ ਦੀਆਂ ਫਿਰ। ਤੇ ਕਿੱਦਾਂ ਪਕਾਨੇ ਵੇਖ ਗਏ ਤੁਹਾਡੇ? ਨਹੀਂ ਉਹ ਸੁਲਾ ਸਫਾਈ ਵਾਲੀ ਦਿਖਾਓ ਤਾਂ। ਇਹ ਸੁਲਾ ਸਫਾਈ ਵਾਲੀਆਂ ਨਹੀਂ ਭਾਈ ਨੇ, ਇਹ ਲੜੀਆਂ ਹੈਗੀਆਂ ਉੱਧਰ ਵੇਖੋ, ਇਹ ਲੜੀਆਂ ਲੱਗੀਆਂ, ਜਿਹੜਾ ਕਲਰ ਕਹਿਣਾ ਤੁਸੀਂ ਉਹੀ ਲਾ ਦੇਣਾ ਅਸੀਂ। ਲੀਲਾ ਕਲਰ ਹੈਗਾ? ਹੈ ਲੀਲਾ? ਲੀਲਾ ਨਹੀਂ ਜੀ, ਨੀਲਾ ਹੁੰਦਾ, ਨੀਲਾ ਨੀਲਾ ਨਹੀਂ ਸਾਡੇ ਕੋਲ ਪਿਆ ਵਾ, ਫਿਰੋਜ਼ੀ ਆ, ਹਲਕਾ ਜਿਹਾ ਸਬਜ਼ ਆ, ਰੈੱਡ 'ਚ ਪਈਆਂ, ਉਹ ਮੈਰੂਨ ਪਈਆਂ, ਪਲਪਲ ਪਈਆਂ, ਉਹ ਯੈਲੋ ਪਈਆਂ। ਪਰੇ ਦਿਖਾਓ ਤਾਂ ਜੀ, ਆਓ ਜੀ ਇੱਧਰ ਆਓ ਜੀ, ਆਹ ਪਹਿਲੇ ਦਿਖਾਓ ਜੀ, ਆਹ ਕੀ ਆ? ਹਾਂਜੀ, ਆਹ
ਇਹ ਦੁਪੱਟੇ ਹੈਗੇ ਆ ਜੀ, ਇਹ ਅਸਲ 'ਚ ਲਈਦੇ ਆ ਮਹਿੰਦੀ ਵਾਲੇ ਦੇ। ਦਿਖਾਣਾ ਜੀ। ਹਾਂਜੀ ਇਹ ਫੜ ਮੁੰਡਿਆ ਜ਼ਰਾ, ਇਹ ਵੇਖੋ ਜੀ, ਆਹ ਫੜਨਾ ਜੀ। ਜੀ ਜੀ ਇਹਨੂੰ ਰੱਖ ਦੋਗੇ ਇੰਤਖਾਬੀ ਨਿਸ਼ਾਨ ਤੁਹਾਡਾ? ਆ ਮੂੰਹ ਆ ਸਹੀ ਨਹੀਂ, ਇਹ ਤੇਰੇ ਮੂੰਹ ਤੇ ਭੂੰਡ ਪੈਂਦੇ, ਇਹਨੂੰ ਮੂੰਹ ਤੇ ਕੇ ਲੈ ਲਿਆ। ਮੈਂ ਕਹਿਣ ਡਿਆ ਜਦੋਂ ਟੁਰੇ ਨਾ ਉਹਨੂੰ ਨਜ਼ਰ ਆਵੇ। ਕਿਹਨੂੰ ਨਜ਼ਰ ਆਵੇ ਭਾਜੀ? ਇਹ ਆਏ ਗੱਲ 'ਚ ਪਾਇਆ ਹੋਣਾ, ਗੱਲ 'ਚ ਪਾਇਆ ਹੋਣਾ ਇਹ ਮਹਿੰਦੀ ਜੀ, ਜਦੋਂ ਮੁੰਡੇ ਲੈ ਗਏ ਉਹਦੇ ਨਾਲ ਢੋਲ ਢਮੱਕੇ ਦੇ ਨਾਲ, ਇਹ ਜਿੱਦਾਂ ਦਾ ਕਿਸੇ ਨੇ ਕੱਪੜੇ ਸਿਲਾਏ ਹੁੰਦੇ ਉਦਾਂ ਦਾ ਫਿਰ ਇੱਥੋਂ ਇਹ ਸਾਫਾ ਲੈ ਕੇ ਜਾਂਦੇ ਆ। ਹਾਂਜੀ ਕਲਰ ਸਾਡੇ ਕੋਲ ਸਾਰੇ ਪਏ, ਲੇਕਿਨ ਤੁਹਾਡੇ ਤੇ ਫਫੜਾ ਕੋਈ ਨੀ। ਓਏ ਭਾਜੀ ਉਹ ਸਰੀ ਭੁੰਨ ਕੇ ਲਵੇਟੀ ਹੁੰਦੀ ਏਦਾਂ ਹੀ ਲੱਗਣ ਦੇ ਆ। ਇਹ ਨਹੀਂ ਜਨਾਬ, ਇਹ ਗੱਲ 'ਚ ਬਾਈ ਦੇ ਗੱਲ 'ਚ ਸਿਆਣੇ ਕਹਿੰਦੇ ਗਲ ਪਿਆ ਢੋਲ ਵਜਾਉਣਾ ਹੀ ਪੈਂਦਾ। ਆ ਨਹੀਂ ਸਹੀ, ਇਹ ਨਹੀਂ ਟਿਕਾਓ। ਇਹ ਤੁਹਾਡੇ ਕੱਪੜੇ ਕਿੱਦਾਂ ਦੇ ਆ ਭਾਈ? ਨਾ ਕੱਪੜੇ ਕੁੱਪੜੇ ਸਾਡੇ 'ਚ ਘੱਟ ਵੱਧ ਹੀ ਪਾਉਂਦੇ ਆ, ਉਦਾਂ ਤੇ ਲਿਆ ਉੱਤੇ ਬਹੁਤ ਮਾੜਾ ਲੱਗਣਾ। ਉਹ ਮਲੰਗ ਟੈਪ ਲੱਗੋਗੇ ਭਾਜੀ, ਉੱਤੋਂ ਪਿੱਛੇ ਢੋਲ ਵੱਜਦਾ ਹੋਣਾ। ਹਾਂਜੀ ਆਹ ਕਿਸ ਤਰ੍ਹਾਂ? ਇਹ ਹੈਗਾ ਜੀ 900 ਰੁਪਏ ਦਾ ਰੇਟ, ਤੁਸੀਂ ਆਪਣੀ ਮਰਜ਼ੀ ਨਾਲ ਲਾਣਾ। ਜੀ ਜੀ ਮਰਜ਼ੀ ਕਾਹਦੀ ਆ ਜੀ, ਜਿੰਨੀ ਦੀ ਚੀਜ਼ ਆ ਉਨੀ ਹੀ ਮੰਗੀ ਦੇ ਆ, ਗਾਹਕ ਨੂੰ ਭਜਾਉਣਾ ਥੋੜ੍ਹਾ ਅਸੀਂ। ਹਾਂਜੀ ਉਹ ਭਾਈ ਸਾਇਆ ਤੈਨੂੰ ਕਿਤੇ ਖਲੋਂਦਾ ਹੀ ਨਹੀਂ ਤੂੰ, ਕੀ ਹੋਇਆ? ਮੈਂ ਪਤਾ ਕੀ ਕਹਿੰਦਾ? ਹਾਂਜੀ ਮੈਂ ਕਹਿੰਦਾ ਸਜਾਵਟ ਹੋਈ ਸੋਹਣਾ ਲੱਗੇ ਕੰਮ। ਮੈਂ ਕਹਿੰਦਾ ਜਨਾਬ ਇੱਦਾਂ ਦੇ ਕਾਰੀਗਰ ਭੇਜਾਂਗੇ ਵੀ ਤੁਹਾਡਾ ਜਿੱਦਾਂ ਦਾ ਵੀ ਬੰਦਾ ਹੋਏਗਾ ਮਸਹਿਰੀ 'ਚ ਬੈਠਾ ਸੋਹਣਾ ਲੱਗੂਗਾ। ਨਹੀਂ ਨਹੀਂ ਅਸੀਂ ਬਹਾਲ ਲਾ ਤਾਂ ਕੁਛ ਨਹੀਂ, ਹੈਂ ਬਹਾਲ ਵਾਲਾ ਕਿਸੇ ਨੂੰ ਨਹੀਂ, ਤੇ ਮਸਹਿਰੀ 'ਚ ਲੰਮਾ ਲਾਉਣਾ ਜੀ, ਲਾਸ਼ ਪਾਉਣੀ ਲੰਮਿਆਂ? ਉਹ ਤਾਂ ਨਹੀਂ ਐਡਾ ਕਮਰਾ ਫਵਾਈ ਦਾ ਭਾਈ ਨਾ, ਉਹ ਤਾਂ ਸਾਡਾ ਹੀ ਵਾਦੀ ਦਾ, ਸਾਡਾ ਤਾਂ ਬਰਫਲਾ ਦੀ ਦੀ ਆ ਮੌਸਮ। ਸਾਡੇ 3 ਫੁੱਟ ਐਵੇਂ ਆ, 7 ਫੁੱਟ ਐਵੇਂ ਆ। ਓਏ ਪਤਾ ਬੈੱਡ ਦੀ ਚੌੜਾਈ ਇੰਨੀ ਹੁੰਦੀ ਆ ਜਨਾਬ, ਛੋਟਾ ਵੱਡਾ ਹੋ ਜਾਂਦਾ ਸਾਈਜ਼। ਤੇ ਆਪਣੇ ਕੋਲ ਆ ਸੁਲਾ ਵਾਲੀਆਂ ਕਿੰਨੀਆਂ ਕਾ? ਕੀ ਮਤਲਬ? ਆ ਜਿਹਨੂੰ ਤੁਸੀਂ ਲੜੀਆਂ ਕਹਿੰਦੇ ਆ, ਇਹ ਫੁੱਲਾਂ ਦੀਆਂ ਹੁੰਦੀਆਂ ਲੜੀਆਂ ਭਾਈ, ਇਹਨਾਂ ਨੂੰ ਕਹਿੰਦੇ, ਇਹਨਾਂ ਦਾ ਨਾਂ ਲੜੀਆਂ, ਹੋਰ ਕਿਸੇ ਨਾਲ ਇਹ ਲੜੀਆਂ ਨਹੀਂ। ਆਹੋ ਸੁਲਾ ਸਫਾਈ ਵਾਲੀਆਂ ਹੋਣ ਤਾਂ ਫੇਰ ਰਲ ਕੇ ਬਹਿਣ, ਕੋਹ ਟੰਗੀ ਆ ਕੋਹ ਟੰਗੀ ਆ ਕੋਹ ਟੰਗੀ ਆ, ਇਹ ਲੜੀਆਂ ਹੀ ਆ। ਇਹ ਲਹਿਦਾ ਲਹਿਦਾ ਕਲਰ ਆ, ਇਸ ਕਰਕੇ ਲਹਿਦਾ ਲਹਿਦਾ ਟੰਗੇ ਭਾਈ ਨੂੰ, ਤੁਹਾਨੂੰ ਕਿਹੜਾ ਕਲਰ ਚਾਹੀਦਾ? ਜਿਹੜਾ ਕਹੋਗੇ ਉਹ ਲਾ ਦੇਣਾ ਅਸੀਂ। ਹੁਣ ਅਸੀਂ 126 ਭਰਾ ਵਾਂ। ਕਿੰਨੇ? 126। ਉਹ ਤੁਹਾਡਾ ਬੇੜਾ ਤਰੇ ਉਹ ਖਰਗੋਸ਼ ਫੈਮਿਲੀ ਦੇ ਜੇ, ਉਹ ਤੇਰਾ ਭਲਾ ਹੋ ਜੇ, ਇੰਨੇ ਭਰਾ ਤਾਏ ਚਾਚੇ ਮਾਸੀ ਫੁੱਫੀਆਂ ਦੇ ਨਾ ਸਾਰੇ ਭਰਾ, ਅਸੀਂ 126 ਆ, ਇੱਕੋ ਜਗ੍ਹਾ ਰਹਿੰਦੇ ਹਾਂ। ਅਤੇ ਜਿੱਥੇ ਬੰਬ ਚੱਲਦਾ ਅੱਧਿਆਂ ਕਦਾ ਉੱਧਰ ਦਾ ਗੇੜਾ ਲਵਾਵੋ, ਹੌਲੀ ਹੋਵੇ ਫੈਮਿਲੀ ਤੁਹਾਡੀ ਥੋੜ੍ਹੀ ਜੀ। ਸਾਡੇ ਨਾ ਇਲਾਕੇ 'ਚ ਅਮਨ ਬੜਾ। ਅੱਛਾ ਅੱਛਾ, ਨਹੀਂ ਅਮਨ ਤਾਂ ਹੁਣ ਹੀ ਆ ਵੇਖੋ, ਉੱਥੇ ਤੁਸੀਂ ਹਿਸਾਬ ਲਾ ਲਓ 150 ਰੁਪਏ ਕਿਲੋ ਅਚਾਰ ਆ। ਹੈਂ ਗਲਿਆ ਸੋਹਣਾ। ਅੱਛਾ ਤੁਸੀਂ ਦੁਸਹਿਰੀ ਅੰਬ ਉੱਥੇ ਇਸ ਟਾਈਮ ਜਾ ਕੇ ਦੇਖ ਲਓ 20 ਰੁਪਏ ਕਿਲੋ ਆ, ਅਤੇ ਅੰਬ ਵੀ ਤੇਰੇ ਮੂੰਹ ਨਾਲੋਂ ਛੋਟਾ। ਅੱਛਾ ਚਲੋ ਹੋਏਗਾ, ਇਸ ਟਾਈਮ 40 ਨੂੰ ਕਿਲੋ ਆ। ਚਲੋ ਹੋਏਗਾ, ਪਾਲਕ ਦਾ ਗੁੱਥਾ ਜਿਹੜਾ 150 ਨੂੰ ਆ, ਪਕੌੜੇ ਕੱਢਦਾ ਤੁਹਾਡਾ ਪੂਰਾ ਮਹੱਲਾ।
ਕਿ ਗੁੱਥਾ ਹੀ ਐਡਾ ਬਾਲਕ ਦਾ ਸਸਤਾ ਲੈ ਜਾਂਦਾ, ਉਹ ਤਾਂ ਮੇਰਾ 50 ਦੀ ਲਈ ਹੋਵੇ ਮੁੱਕਦੀ ਨਹੀਂ, ਤੁਹਾਡੇ ਪੂਰੇ ਮੋਹਰੇ ਰਹਿ ਜਾਂਦੇ ਉਹਨੂੰ ਚੁੱਕ ਚੁੱਕ ਕੇ, ਇੰਨੀ ਬੜੀ ਹੁੰਦੀ ਆ। ਤੁਹਾਡੇ ਪੂਰੇ ਇਲਾਕੇ 'ਚ ਨਾ ਦੁੱਧ ਨਾ ਦਹੀਂ ਇਸ ਤਰ੍ਹਾਂ ਦਾ ਹੈ ਨਹੀਂ। ਅੱਛਾ, ਸਾਡੇ ਇਲਾਕੇ ਦਾ ਜਿਹੜਾ ਦਹੀਂ ਦਾ ਕੁੰਡਾ ਨਾ, ਹਾਂਜੀ ਹਾਂਜੀ, ਉੱਤੋਂ ਤੁਸੀਂ ਇੱਟ ਸੁੱਟਦੇ ਹੋ, ਹਾਂਜੀ, ਕੁੰਡ ਤੱਕ ਨਹੀਂ ਜਾਊ, ਉਹ ਫਟਕੜੀ ਪਾਉਂਦੇ ਦੁੱਧ 'ਚ, ਤੁਸੀਂ ਵੀ ਐਡਾ ਹੀ ਜੰਮ ਜਾਂਦਾ, ਟੁੱਟਦਾ ਹੀ ਨਹੀਂ। ਖੈਰ ਭਾਈ, ਸਾਰਾ ਨਾ ਖਾਲਸ ਆ ਉੱਧਰ। ਅੱਛਾ ਅੱਛਾ ਅੱਛਾ, ਸਰੋਂ ਦਾ ਤੇਲ ਜਿਹੜਾ, ਹਾਂਜੀ, 120 ਨੂੰ ਕਿਲੋ ਆ, ਤੁਹਾਡੇ ਇੱਥੇ ਕਿੰਨਾ? ਖੁਸ਼ਕੀ ਤੁਹਾਡੇ ਫੇਰ ਚੱਪਾ ਚੱਪਾ ਦੁਆਲੇ ਹੋਈ ਆ, ਭੋਰਾ ਲਾ ਹੀ ਲਿਆ ਕਰੋ ਕੰਨਾਂ 'ਚ। ਉਹ ਸਾਡੇ ਉੱਧਰ ਰੇਤਲਾ ਇਲਾਕਾ ਨਾ। ਅੱਛਾ ਅੱਛਾ, ਉਹਦੀ ਵਜ੍ਹਾ ਨਾਲ, ਹੋਰ ਤਾਂ ਕੋਈ ਗੱਲ ਨਹੀਂ। ਕਮਰਾ ਸਜਾਉਣਾ ਕਿੱਦਾਂ ਆ ਜੀ? ਜਦੋਂ ਤੁਹਾਡਾ ਦਿਲ ਕਰੇ ਜੀ। ਉਹ ਜਦੋਂ ਸਾਡਾ ਕਿਉਂ ਦਿਲ ਕਰੇ, ਜਿੱਦਣ ਵਿਆਹ ਹੋਏਗਾ ਉਦਣ ਸਜਾਉਣਾ, ਸਾਡਾ ਦਿਲ ਕਰਦਾ ਸੀ ਹੁਣੇ ਸਜਾ ਦਈਏ ਜਾ ਕੇ। ਉਹ ਤੇ ਇੱਥੇ ਮੱਖੀਆਂ ਪੈਂਦੀਆਂ, ਕਿਤੇ ਟਿਕਦਾ ਕਿਉਂ ਨਹੀਂ ਤੂੰ? ਓਏ ਹੁਣ ਤੂੰ ਮੈਨੂੰ ਉੱਧਰ ਲੈ ਕੇ ਆ, ਤੂੰ ਐਡਾ ਲੱਗਦਾ ਮੈਂ ਆਪਣੀ ਦੁਕਾਨ ਲੱਭਣ ਦਿਆਂ। ਹੈ ਲੈਣਾ ਕੀ ਆ ਭਾਈ ਨਾ? ਮੈਂ ਇਹ ਕਹਿੰਦਾ ਕਿ ਇਹ ਕਿੱਦਾਂ, ਇਹ ਠੀਕ ਹੈ ਵੀ? ਇਹ ਹਾਰ ਆ ਜੀ, ਹਾਰ ਗਲ ਚ ਪਾਉਣ ਵਾਲੇ। ਇਹ ਕਿਹੜੇ ਹਾਰ ਆ ਭਲਾ? ਕਿਹੜੇ ਹਾਰ? ਬੰਦੇ ਦੀ ਹਾਰ ਜਾਂਦੀ ਆ ਉਦੋਂ ਗਲ ਚ ਪੈਂਦੇ ਆ। ਕੰਨਾ ਕੰਨਾ ਚੱਲਾ ਵਿਆ ਹੁਣ। ਤੇ ਛਤਰੀ? ਇਹ ਛਤਰੀ ਨਹੀਂ, ਇਹ ਭਾਜੀ ਇਹ ਥਾਲ ਹੁੰਦਾ ਮਹਿੰਦੀ ਵਾਲਾ, ਇਹ ਬੱਚੇ ਲੈ ਕੇ ਜਾਂਦੇ ਨੇ, ਇਹਦੇ ਵਿੱਚ ਮਹਿੰਦੀ ਹੁੰਦੀ। ਆ ਕੌਲੀਆਂ ਨਾਲ 'ਚ ਵੱਡੀਆਂ ਵੱਡੀਆਂ ਪਾਓ, ਜਿਹ 'ਚ ਕਮ ਸੇ ਕਮ ਅੱਧਾ ਅੱਧਾ ਕਿਲੋ ਗੋਸ਼ਤ ਪਵੇ ਜੀ। ਕੌਲੀਆਂ ਛੋਟੀਆਂ, ਇਹਨਾਂ 'ਚ ਮਹਿੰਦੀ ਹੁੰਦੀ ਆ ਜਨਾਬ, ਨਾਲ ਲੱਗਦੀਆਂ ਮੋਮਬੱਤੀਆਂ, ਉਹ ਬੱਚਿਆਂ ਨੇ ਇੱਦਾਂ ਫੜੇ ਹੁੰਦੇ ਨੇ, ਉਹ ਸੋਹਣੇ ਲੱਗਦੇ ਆ। ਫਿਰ ਬੱਚੇ ਵਾਲਾ ਕੰਮ ਹੀ ਕੋਈ ਨਹੀਂ, ਸਿਆਣਿਆਂ ਵਾਲਾ। ਆਹ ਕੌਲੀਆਂ ਕੱਢ ਕੇ ਤੇ ਗੋਸ਼ਤ ਵਾਲੀਆਂ ਕੌਲੀਆਂ ਰੱਖੋ, ਖਾਂਦੇ ਪੀਂਦੇ ਆ ਅਸੀਂ। ਓਏ ਉਹ ਤੇ ਖਾਂਦੇ ਪੀਂਦੇ, ਤੇ ਘਰ ਭਾਂਡਾ ਕੋਈ ਨਹੀਂ। ਆਹ ਛਤਰੀ ਜਿਹੜੀ ਆ ਨਾ ਜੀ, ਹਾਂਜੀ ਹਾਂਜੀ, ਇਹਨੇ ਮੀਂਹ ਗਿਣੀ ਤੇ ਬਾਰਿਸ਼ ਰੋਕਣੀ ਨਹੀਂ। ਅੱਛਾ, ਇਹ ਤੇ ਤੁਸੀਂ ਪੈਰਾਸ਼ੂਟ ਲਾਓ। ਉਸ ਗੰਜਮੀ ਵਾਲੀ ਰੇੜੀ ਤੇ ਲਾਉਣੀ ਤੂੰ ਇਹ ਛਤਰੀ? ਓਏ ਭਾਈ ਇਹ ਤੇ ਡੈਕੋਰੇਸ਼ਨ ਪੀਸ ਹੈ, ਛਤਰੀ ਵਗੈਰਾ ਨਹੀਂ ਹੈ। ਵੇਖੋ ਨਾ ਜਾਲੀ ਦਾ ਕੰਮ ਹੋਇਆ ਸਾਰਾ, ਇਹਨੇ ਪਾਣੀ ਪੂਣੀ ਨਹੀਂ ਰੋਕਣਾ ਭਾਈ ਨਾ। ਆਹ ਜਿਹੜੀਆਂ ਇਹਦੇ ਡੰਡੀਆਂ ਨਾ, ਹਾਂਜੀ ਹਾਂਜੀ, ਇਹ ਲੀਲੇ ਰੰਗ ਦੀਆਂ ਹੋਣੀ ਚਾਹੀਦੀਆਂ। ਕਿਹੜਾ ਰੰਗ? ਲੀਲਾ। ਉਹ ਨੀਲਾ ਹੁੰਦਾ, ਉਹ ਨੀਲ ਕਾਟ, ਨੀਲਾ ਨੀਲਾ ਲੀਲਾ ਨਹੀਂ ਹੁੰਦਾ। ਰਾਮਲੀਲਾ ਵੇਖੀ ਲੱਗਦਾ ਤੂੰ? ਹੋਰ ਕਿੱਦਾਂ ਕੀ? ਆ ਇਹ 450 ਦਾ ਜੀ, ਆ ਜਿਹੜਾ ਉਹ ਕਿਤੇ ਰੇਸ਼ ਰੂਸ਼ ਨਹੀਂ ਚਾਹੁੰਦਾ ਤੂੰ, ਏਡੀ ਲੰਮੀ ਸੋਟੀ ਤੇ। ਇਹ 450 ਦਾ ਜੀ, ਕਿੰਨੇ ਕਰਨੇ ਮੁੰਡਿਆਂ ਵਿਆਹ? ਕਿੰਨੇ ਮੁੰਡਿਆਂ ਦਾ? ਨਹੀਂ ਵਿਆਹ ਨਹੀਂ ਹੋ। ਤੇ ਸਾਈਕਲ ਤੋਂ ਉਤਰਿਆ ਉਹਦੇ ਗੱਲ 'ਚ ਪਾਉਣਾ? ਤੂੰ ਕਿਹੜੀ ਜਿੱਤਿਆ? ਉਹ ਰੇਸ਼ ਜਿੱਤਿਆ ਤੇਰਾ ਭਾਈ ਮੇਲੇ ਤੇ, ਉਹ ਕਿਹਦੇ ਗੱਲ 'ਚ ਪਾਉਣਾ ਇਹਨੂੰ? ਇਹਨੂੰ ਥੋੜ੍ਹਾ ਜਿਹਾ ਵੱਡਾ ਕਰੋ, ਇਹ 'ਚ ਕਮ ਸੇ ਕਮ ਕਿਲੋ ਗੋਸ਼ਤ ਆਉਣਾ ਚਾਹੀਦਾ। ਓਏ ਗੋਸ਼ਤ ਵਾਲਾ ਨਹੀਂ ਭਾਈ, ਇਹ ਡੈਕੋਰੇਸ਼ਨ ਪੀਸ ਹੁੰਦੇ ਆ, ਬੱਚੇ ਫੜ ਕੇ ਜਾਂਦੇ ਆ ਮਹਿੰਦੀ ਵਾਲੇ ਘਰ। ਹਾਂਜੀ, ਗੋਸ਼ਤ ਵਾਲਾ ਸਿਸਟਮ ਨਹੀਂ ਇਹ। ਆਪਣੇ ਕੋਲ ਲੁੱਡੋ ਹੈਗੀ ਆ ਜੀ? ਲੁੱਡੋ ਨਹੀਂ ਜੀ, ਲੁੱਡੋ ਕਿਸੇ ਹੋਰ ਦੁਕਾਨ ਤੋਂ ਮਿਲ ਨਹੀਂ ਸਕਦਾ, ਨਹੀਂ ਹੈ ਜੀ। ਮੈਂ ਤੈਨੂੰ ਇੱਧਰ ਦੀ ਫੜਦਾ ਹੁਣ। ਮੇਰਾ ਮਤਬਲ ਕਹਿਣ ਦਾ ਇਹ ਆ ਵੀ ਚੀਜ਼ ਅਸੀਂ ਲੈਣੀ ਆ, ਦੇਖ ਕੇ ਉਹਦੇ ਵਿੱਚ ਸਾਨੂੰ ਫਾਇਦਾ ਹੋਵੇ, ਭਾਈ ਨੇ ਸੋਹਣੀ ਲੱਗੇ। ਭਾਈ ਨੇ ਫਾਇਦਾ ਹੀ ਹੋਏਗਾ, ਜਦੋਂ ਇਕੱਠਾ ਮਾਲ ਇੱਕ ਦੁਕਾਨ ਤੋਂ ਖੜੋਗੇ ਤੁਹਾਨੂੰ ਫਾਇਦਾ ਹੋਏਗਾ। ਸਰਫ ਮਿਲ ਜੂਗੀ? ਕਮੀ ਆਏਗੀ? ਹਾਂਜੀ, ਸਰਫ। ਸਰਫ ਕੀ ਕਰਨਾ? ਮੈਂ ਕਹਿੰਦਾ ਪਹਿਲੇ ਉਹਨੂੰ ਧੋ ਲੈਂਦੇ। ਕਿਹਨੂੰ? ਉਹ ਕਮਰਾ ਤੁਸੀਂ ਧੋਤਾ ਨਹੀਂ ਭਾਈ ਨੇ, ਸ਼ੀਟ ਸ਼ੂਟ ਨਹੀਂ ਲੱਗੀ ਕਮਰੇ ਦੇ ਵਿੱਚ, ਉਹਦੀ ਛੱਤ ਛੁੱਤ ਜੇ ਉਹ ਕੁਛ ਨਹੀਂ ਹੈਗਾ। ਹਾਂਜੀ, ਇਹ ਤੁਹਾਡੇ ਸੁਣਨ 'ਚ ਫਰਕ ਆ ਰਿਹਾ ਜੀ। ਕੀ ਮਤਲਬ? ਮੈਂ ਕਹਿ ਰਿਹਾ 3.5 ਫੁੱਟ ਆਉਂ ਤੇ 6-7 ਫੁੱਟ ਆਉਂ।
ਓਏ ਹਾਂਜੀ ਮੈਨੂੰ ਪਤਾ ਇਹ ਬੈੱਡ ਦੇ ਆਲੇ ਦੁਆਲੇ ਲੱਗਣ ਵਾਲੀਆਂ ਇਹ ਕਮ ਸੇ ਕਮ ਤੁਹਾਡਾ ਇਹ 70-80 ਲੱਗਣੇ ਆ ਆ ਜਿਹੜੇ ਆ ਹਾਂਜੀ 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 ਹਾਰ ਹਾਂਜੀ ਮਾਲਾ ਕਹਿੰਦੇ ਜੀ ਇਹਨੂੰ ਮਾਲਾ ਜੋ ਵੀ ਆ ਇਹ ਤੁਸੀਂ ਲਾਉਣੇ ਆ ਅੱਛਾ ਇਹ 60 ਲਾ ਲਓ ਇਹ ਅੱਛਾ ਤੇ 16 ਵਾਲੀਆਂ ਲਾਓ ਤੁਸੀਂ 20 ਅੱਛਾ ਜੀ ਉਹ ਲੜੀਆਂ ਲੜੀਆਂ ਜੀ ਜੀ ਤੇ ਕਲਰ ਕਿਹੜਾ ਹੋਣਾ ਚਾਹੀਦਾ ਭਾਅ ਜੀ ਕਲਰ ਤੁਸੀਂ ਲਾਓ ਤੁਸੀਂ ਜਿਹੜਾ ਮਰਜ਼ੀ ਕਹੋ ਫਬਣਾ ਨਹੀਂ ਤਾਂ ਯੂਸਫ ਜ਼ਈ ਕਲਰ ਹੈ ਆਪਣੇ ਕੋਲ ਉਹ ਕਿਹੜਾ ਕਲਰ ਹੈ ਭਾਈ ਯੂਸਫ ਜ਼ਈ ਕਲਰ ਹੁੰਦਾ ਜਿਸ ਤਰ੍ਹਾਂ ਮੇਥੀ ਤੇ ਅਲਸੀ ਦੀਆਂ ਪਿੰਨੀਆਂ ਨੂੰ ਇਕੱਠਿਆਂ ਕਰ ਲਈਏ ਨਾ ਉਹ ਯੂਸਫ ਜ਼ਈ ਕਲਰ ਬਣਦਾ ਉਹ ਭਾਈ ਖੈਰ ਆ ਤੈਨੂੰ ਉਹ ਇਹ ਕਲਰ ਤੇਰੇ ਸਾਹਮਣੇ ਟੰਗੇ ਸਾਰੇ ਜਨਾਬ ਹੈ ਵੇਖੋ ਨਾ ਇਹ ਕਰੀਮ ਕਲਰ ਆ ਉਹ ਮੈਰੂਨ ਕਲਰ ਆ ਉਹ ਪਰੇ ਪੀਲਾ ਜਿਹਾ ਕਲਰ ਆ ਉਹ ਵਾਈਟ ਆ ਵਿੱਚ ਆਲੂ ਇੱਥੇ ਕੀ ਰੇਟ ਦੇ ਆ ਮੈਂ ਤੇਰੇ ਮੱਥੇ 'ਚ ਪਾ ਦੇਣਾ ਕਿਸੋਂ ਮਾਰ ਕੇ ਵੀ ਤੈਨੂੰ ਦੇਖਣ ਦੇ ਡੈਕੋਰੇਸ਼ਨ ਵਾਲੀ ਦੁਕਾਨ 'ਚ ਆਲੂ ਕੀ ਲੈਣਾ ਗਾ ਆਲੂਆਂ ਦੀ ਵੈਸੇ ਜ਼ਰੂਰਤ ਹੈ ਨਹੀਂ ਤੁਸੀਂ ਮੈਨੂੰ ਇਹ ਦੱਸੋ ਹਾਂਜੀ ਹਰੀ ਮਿਰਚ ਦਾ ਰੇਟ ਦੇਖ ਕਿੱਥੇ ਹੁਣ ਪਹੁੰਚ ਗਿਆ ਉਹ ਯਾਰ ਜਿੱਥੇ ਮਰਜ਼ੀ ਪਹੁੰਚ ਗਿਆ ਹੋਵੇ ਮੰਡੀ ਪਹੁੰਚ ਗਿਆ ਹੁਣ ਰੇਟ ਉਹਦਾ ਕਿੱਥੇ ਪਹੁੰਚਣਾ ਰੇਟ ਮਤਲਬ ਇਹ ਆ ਕਿ ਆ ਦੇਣਾ ਉਹਦੇ ਖਾਣ ਦੇ ਓਏ ਅੱਛਾ ਉਹ ਵੀ ਖਾ ਲਾਂਗੇ ਭਾਈ ਤੂੰ ਮੈਨੂੰ ਇਹ ਦੱਸ ਕਮਰੇ ਸਜਾਉਣੇ ਕਿੰਨੇ ਆ ਨਹੀਂ ਕਮਰਾ ਤਾਂ ਕੋਈ ਨਹੀਂ ਮੈਂ ਤੁਹਾਨੂੰ ਦੱਸਦਾ 3.5 ਫੁੱਟ ਆ ਤੇ ਝੁੱਗੀਆਂ 'ਚ ਲਵਾਉਣਾ ਸਮਾਨ ਸਾਰਾ ਉਹ ਤੇਰੀ ਮੱਤ ਵੱਜੀ ਭਾਈ ਇਹ ਕਮਰੇ 'ਚ ਲੱਗਣ ਵਾਲਾ ਸਮਾਨ ਆ ਸਾਰਾ ਜਿਹੜੀ ਵੀ ਗੱਲ ਕਰਨੀ ਆਪਣੀ ਲਗਾਮ ਨੂੰ ਜ਼ਬਾਨ ਦੇ ਕੇ ਉਹ ਜ਼ਬਾਨ ਨੂੰ ਲਗਾਮ ਹੁੰਦਾ ਭਾਈ ਤੂੰ ਬੋਲੀ ਵੀ ਪੁੱਠਾ ਜਾਂਦਾ ਤੂੰ ਤੂੰ ਗੁਆਚਿਆ ਤੇ ਨਹੀਂ ਵੇਖਦਾ ਕਿੱਦਾਂ ਮੈਂ ਲਾ ਰਿਹਾ ਹਿਸਾਬ 26 ਇੱਧਰ ਲੱਗ ਗਈਆਂ ਅੱਛਾ ਤੇ 56 ਲੱਗ ਗਈਆਂ ਇੱਧਰ ਅੱਛਾ 56 ਤੇ 26 ਚੜਾਈ ਹੈ ਬੈਠਕ ਦੀ ਪੂਰੇ ਵਿਹੜਾ ਉਹ ਵਿਹੜਾ ਵਾਲੇ ਆ ਕੇ ਬੈਠਕ ਆ ਸਾਈਡ ਤੇ ਇਹ ਗਦਾਮ ਚਲਾਉਣ ਲੱਗੇ ਬਸਾਰੀ 56 ਤੇ 26 39 39 ਤੇ 12 64 ਤੇਰਾ ਜ਼ੇਨ ਵੀ ਮੈਨੂੰ ਥੱਥਾ ਜਿਹਾ ਹੀ ਲੱਗਦਾ ਭਾਈ ਨੌਤੀ ਕੀ ਹੁੰਦਾ 64 ਆਪਣੇ ਕੋਲ ਅਦਰਕ ਹੀ ਅਦਰਕ ਦਾ ਕੀ ਹਿਸਾਬ ਆ ਅਦਰਕ ਉਹ ਭਾਈ ਸਾਕੋ ਖਾਣ ਵਾਲੀਆਂ ਚੀਜ਼ਾਂ ਨਹੀਂ ਸਾਕੋ ਇਹ ਲਾਉਣ ਵਾਲੀਆਂ ਭਾਈ ਨਾ ਉਧਰ ਵੇਖੋ ਅੰਦਰ ਸਾਰਾ ਸਮਾਨ ਪਿਆ ਮਹਿੰਦੀਆਂ ਦਾ ਸਮਾਨ ਪਿਆ ਵਾ ਸਾਡੇ ਕੋਲ ਬਰਾਤ ਵਾਲੇ ਦਿਨ ਦਾ ਸਮਾਨ ਪਿਆ ਵਾ ਫਿਰ ਸਾਡੇ ਕੋਲ ਸਾਲਗਿਰਾ ਦੇ ਸਮਾਨ ਪਏ ਸਾਰੇ ਆਪਣੇ ਕੋਲ ਚੇਂਜ ਹੈਗੀ 10 ਰੁਪਈਆਂ ਦੀ 10 ਨਹੀਂ ਕਿਹੜੀ ਨਹੀਂ ਭਾਜੀ ਭਾਰ ਨਹੀਂ ਹੁੰਦੀ ਕੋ ਮੰਗਣ ਵਾਲਾ ਆ ਜਾਂਦਾ ਮੈਂ ਹੁਣ ਇੱਥੇ ਖਲੋਤਾ ਬੁਰਾ ਲੱਗਦਾ ਮੰਗਣ ਵਾਲੇ ਨੇ ਕੀ ਲੈਣਾ ਮੇਰੇ ਕੋਲ ਆਹ ਨਹੀਂ ਸਮਝਦੇ ਆ ਮੰਗਣ ਵਾਲਾ ਉਹ ਭਾਈ ਤੂੰ ਲੈਣ ਗਈਆਂ ਚੇਤਾ ਤੈਨੂੰ ਜ਼ੀਨ ਹੈਗਾ ਤੇਰਾ ਤੁਸੀਂ ਕਿੱਧਰ ਆਏ ਹੋ ਮੈਂ ਤੁਹਾਨੂੰ ਦੱਸਦਾ 3.5 ਫੁੱਟ ਆਉ ਆ ਤੇਰੇ ਵਰਗਾ ਬੰਦਾ ਨਾ ਸੁੱਤਾ ਪਿਆ ਉੱਠ ਕੇ ਤੁਰ ਪੈਂਦਾ ਪੂਰਾ ਮੱਲਾ ਪਿੱਛੋਂ ਲੱਭਣ ਦਿਆ ਹੁੰਦਾ ਕਿ ਇੱਥੇ ਹੁਣ ਹੀ ਹੁੱਕਾ ਛੱਡ ਕੇ ਪਤਾ ਨਹੀਂ ਕਿੱਧਰ ਚਲਾ ਗਿਆ ਹੈ ਮਤਲਬ ਮੇਰਾ ਕਹਿਣ ਦਾ ਇਹ ਆ ਉਹ ਤੇਰਾ ਜੋ ਵੀ ਮਤਲਬ ਆ ਜਲਦੀ ਦੱਸ ਭਾਈ ਤੁਸੀਂ ਕਿਹੜੇ ਇਲਾਕੇ 'ਚ ਰਹਿੰਦੇ ਆ ਅਸੀਂ ਇੱਥੇ ਹੀ ਰਹਿੰਦੇ ਭਾਈ ਦੁਕਾਨ ਬੰਦ ਕਰਕੇ ਉੱਤੇ ਸੌਂ ਜਾਈਦਾ ਉੱਤੇ ਘਰ ਆ ਸਾਡਾ ਤੇ ਰੋਡ ਤੇ ਸੋਵੋ ਕਿੱਥੇ ਹੋਸੜ 'ਚ ਪਏ ਰਹਿੰਦੇ ਥੱਲੇ ਆ ਜਾਈਏ ਕਿਸੇ ਸ਼ਾਇਦ ਵੀ ਜਿੱਥੇ ਜਗ੍ਹਾ ਬਣੀ ਉੱਥੇ ਸੌਣਾ ਇੱਥੇ ਕੁਰਬਾਨੀ ਕਿੰਨੇ ਕੁ ਲੋਕਾਂ ਨੇ ਕਰਨੀ ਆ ਇੱਥੇ ਮਾਸ਼ਾਅੱਲਾ ਸਾਰਿਆਂ ਨੂੰ ਅੱਲਾ ਪਾਕ ਦੀ ਹਿੰਮਤ ਦੇਣੀ ਆ ਪੂਰਾ ਪਾਕਿਸਤਾਨ ਕੁਰਬਾਨੀ ਕਰਦਾ ਇੱਧਰ ਜ਼ਿਆਦਾ ਬਹਿੜੇ ਕਰਦੇ ਕਿ ਬੱਕਰੇ ਉੱਧਰ ਸਾਡੇ ਵਾਲੀ ਸਾਈਡ ਤੇ ਤਾਂ ਬਹਿੜੇ ਹੀ ਆ ਉਹ ਤੇਰਾ ਸਿਰੀਆਂ ਸਾੜਨ ਦਾ ਕੰਮ ਤੇ ਨਹੀਂਗਾ ਉਹ ਨਹੀਂ ਹਾਂ ਮਤਲਬ ਇਹ ਆ ਬਈ ਆਪਣੇ ਆਪਣੇ ਇਲਾਕੇ ਦਾ ਹਿਸਾਬ ਕੀ ਪੂੰਜਣਾ ਤੂੰ ਇਹ ਉਦਾਂ ਦਾ ਹੀ ਆ ਜਿੰਨਾ ਮਰਜ਼ੀ ਪੂੰਜੀ ਜਾ ਇਹਨੂੰ ਇਹ ਇਦਾਂ ਦਾ ਹੀ ਰਹਿਣਾ ਭਾਈ ਜਿੰਨਾ ਮਰਜ਼ੀ ਰਗੜ ਮਾਰੀ ਜਾ ਇਹਨੂੰ ਤੇਰੇ ਗੁੰਦਮਈ ਪਈ ਨਾ ਤੈਨੂੰ ਲੱਗ ਲਾਉ ਜਾਣੀ ਆ ਕਾਹਦੀ ਗੁੰਦਮਈ ਪਈ ਕਿਹੜੀ ਗੱਲੋਂ ਮਾਰੇਗਾ ਤੂੰ ਮੈਨੂੰ ਹੈ ਫਿਰ ਤੂੰ ਮੇਰਾ ਚੱਜ ਦੀ ਗੱਲ ਕਰ ਭਾਈ ਤੂੰ ਇਦਾਂ ਕਰ ਇੱਥੇ ਮੱਖੀਆਂ ਇਕੱਠੀਆਂ ਨਾ ਕਰ ਦੇਵੀ ਸਾਡੀ ਦੁਕਾਨ ਤੇ ਮੈਨੂੰ ਸਿਰਫ ਇਹ ਦੱਸ ਕੇ ਸਮਾਨ ਚਾਹੀਦਾ ਕਿਹੜਾ ਕਿਹੜਾ ਮੈਂ ਮੁੰਡੇ ਬੁਲਾਵਾਂ ਇਹਨਾਂ ਕੋਲ ਬਕਾਰ ਉਹਨਾਂ ਕੋਲ ਬਲਾ ਦਾਲਚੀਨੀ ਹੈ ਕਿਹੜੇ ਬਕਾਰ ਹੋਣੀ
ਓਏ ਮਸਾਲੇ ਵਾਲੇ ਉਹ ਭਾਈ ਮੈਨੂੰ ਪਤਾ ਤੇਰੇ ਵਿਆਹ ਦਾ ਸਿਸਟਮ ਆ, ਪਹਿਲਾਂ ਇਹ ਤੇ ਮਸਹਿਰੀ ਦਾ ਸਮਾਨ ਲੈ ਲਾ, ਉਥੋਂ ਦੇਗਾਂ ਦਾ ਸਮਾਨ ਬਾਅਦ ਚ ਲੈ ਲਈ। ਉਹ ਦੇਗਾਂ ਤੂੰ ਕਾਲਾ ਕੋਈ ਕੰਮ ਨਹੀਂ। ਹਾਂਜੀ ਮਸਾਲਾ ਵੈਸੇ ਮੈਨੂੰ ਖੁੱਲਾ ਹੀ ਚਾਹੀਦਾ। ਉਹ ਜਿੰਨਾ ਮਰਜ਼ੀ ਲੈ ਲਿਓ ਤੁਸੀਂ ਮਸਾਲਾ, ਜੇ ਉਸ ਤੋਂ ਖੁੱਲਾ ਚਾਹੀਦਾ ਕਿਤੇ ਮਿਸਤਰੀ ਨੂੰ ਮਿਲ ਲਵੋ, ਉਹਨੇ 4-8 ਦਾ ਮਸਾਲਾ ਬਣਾ ਲੈਣਾ ਤੁਹਾਨੂੰ, ਉਹ ਮੁੱਕਣਾ ਹੀ ਨਹੀਂ ਤਾਂ ਅੱਗੋਂ ਭਾਵੇਂ ਕਈਆਂ ਦਾ ਚੁੱਕ ਚੁੱਕ ਖਾਈ ਜਾਇਓ। ਇੱਧਰ ਕੋਈ ਤੁਹਾਡੇ ਇਲਾਕੇ 'ਚ ਊਂਠ ਨਹੀਂ ਕਰਦਾ ਜੀ? ਊਂਠ ਊਂਠ ਕਰਦੇ ਆ ਜੀ, ਉਹ ਮੁਖਤਾਰਕਿਆਂ ਨੇ ਊਂਠ ਲਿਆ ਵਾ, ਮਾਸ਼ਾਅੱਲਾ ਹਰ ਵਾਰੀ ਕੁਰਬਾਨੀ ਊਂਠ ਦੀ ਦਿੰਦੇ ਆ। ਕਿਹੜਾ ਮੁਖਤਾਰ? ਉਹ ਮੁਖਤਾਰ ਉਹੀ ਨੀਲੇ ਗੇਟ ਵਾਲੇ। ਖੈਰ ਮੈਂ ਇੱਧਰ ਗਲੀ ਰਹਿੰਦੇ ਜੀ, ਮੈਂ ਇੱਧਰ ਆਇਆ ਗਿਆ ਘੱਟ ਵੱਧ ਹੀ ਆ। ਅੱਛਾ, ਨਹੀਂ ਤੁਹਾਨੂੰ ਵੇਖਿਆ ਵੀ ਪਹਿਲੀ ਵਾਰੀ ਆ। ਇਹੋ ਜਿਹਾ ਬੰਦਾ ਤੇ ਉਦੋਂ ਵੇਖਦਾ ਬੰਦਾ ਜਦੋਂ ਪਿਛਲੇ ਸ਼ਹਿਰ ਵਾਲੇ ਬੰਦੇ ਭੁੱਲ ਜਾਂਦੇ ਬੰਦੇ ਨੂੰ। ਦਿਮਾਗ ਖਰਾਬ ਕਰਦਾ ਫਿਰਦਾ ਹੁੰਦਾ ਕਿਤੇ ਕੱਚੇ ਇਲਾਕੇ 'ਚ। ਦਿਮਾਗ ਖਰਾਬ ਕਰਦਾ ਤੂੰ? ਦਿਮਾਗ ਕਰਦਾ, ਦਿਮਾਗ ਖਰਾਬ ਕਰਦਾ, ਗਾਹਕ ਨਾਲ ਪਿਆਰ ਕਰੀਦਾ। ਉਹ ਚੁੰਮੀ ਲੈ ਲਵਾਂ ਤੇਰੀ ਹੁਣ ਮੈਂ ਵੀ, ਚੰਗਾ ਤੈਨੂੰ ਪਿਆਰ ਕਰਨਾ, ਤੇਰੇ ਨਾਲ ਕੀ ਪਿਆਰ ਕਰਾਂ ਬਾਈ? ਕੋਈ ਸ਼ਾਇਦ ਲਏਗਾ ਤੇ ਪਿਆਰ ਕਰੂੰਗਾ ਕਿ ਹੁਣ ਮੈਂ ਤੈਨੂੰ ਉਦਾਂ ਕਰੀ ਜਾਵਾਂ ਤੈਨੂੰ? ਹਾਂਜੀ ਮਤਲਬ ਪਤਾ ਕੀ ਆ? ਹਾਂਜੀ ਬੋਲੋ। ਤੂੰ ਮੈਂ ਤੈਨੂੰ ਹੁਣ ਪਿਆਰ ਨਾਲ ਹੀ ਦੱਸ ਦਵਾਂ। ਕਮਰੇ ਕਿੰਨੇ? ਜਲਦੀ ਦੱਸੋ ਕਿੰਨੇ। ਕਮਰਾ ਕੋਈ ਨਹੀਂ, 2 ਟਾਇਰ ਆ। ਹੈਂ? 2 ਟਾਇਰ ਆ। ਅੱਛਾ, 2 ਦੀਆਂ ਹੀਆਂ ਜਿਹਨੂੰ ਬੰਬ ਕਹਿੰਦੇ ਆ। ਬੰਬ? ਹਾਂ, ਵਿੱਚ ਉਹਦੇ ਖੋਤਾ ਜੀ। ਹਾਂਜੀ। ਅੱਛਾ ਅੱਛਾ ਅੱਛਾ, ਉਹ ਰੇਡੀ ਕਰਾਈ ਸਮਾਨ ਵਾਸਤੇ? ਖੋਤਾ ਰੇਡੀ। ਲੋਡ ਰਕਸ਼ਾ ਵੀ ਹੈਗੇ ਜੀ ਉੱਥੇ? ਨਹੀਂ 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 ਨਹੀਂ। ਹਾਂ, ਤੇਲ ਕਿਤੇ ਦਾ ਕਿਤੇ ਪਹੁੰਚ ਗਿਆ? ਮੈਂ ਫੂਕੜਾ ਚਿੰਗ ਜੀ, ਅਸੀਂ ਖੋਤਾ ਰੇੜੀ ਵਾਲੇ ਆ। ਅੱਛਾ ਅੱਛਾ, ਖੋਤਾ ਰੇੜੀ ਤੇ ਸਮਾਨ ਖੜਨਾ, ਲੈ ਜਾਣਾ ਕਿੱਥੇ ਕਾ? ਸਮਾਨ ਖੜਨਾ ਖੁੜਨਾ ਕਿਤੇ ਨਹੀਂ। ਹਾਂਜੀ, ਅਸੀਂ ਆ ਗੋਸ਼ਤ ਮੰਗਣ ਵਾਲੇ, ਰੇੜੀ ਸਜਾਉਣੀ ਆ। ਅਸੀਂ ਛੋਟਾ ਗੋਸ਼ਤ ਲੈਦਾ ਰੱਖਣਾ, ਵੱਡਾ ਲੈਦਾ, ਕੱਟੇ ਦਾ ਲੈਦਾ, ਬੱਚੇ ਦਾ ਲੈਦਾ, ਬੱਕਰੇ ਦਾ ਲੈਦਾ, ਦੁੰਬੇ ਦਾ ਲੈਦਾ। ਅੱਛਾ, ਤੇ ਮੈਂ ਕਹਿੰਦਾ ਤੁਸੀਂ ਉਹ ਖਾਣੇ ਬਣਾਏ ਹੋਣਗੇ ਨਾ, ਫਿਰ ਮੇਰੇ ਨਿਆਣਿਆਂ ਨੂੰ ਪਰੇਸ਼ਾਨੀ ਨਹੀਂ ਹੁੰਦੀ। ਉਹ ਤੇਰਾ ਬੇੜਾ ਤਰੇ, ਆ ਸਾਰੀ ਸਜਾਵਟ ਦਾ ਸਮਾਨ ਤੂੰ ਖੋਤਾ ਰੇੜੀ ਸਜਾਉਣੀ ਹੈ? ਹਾਂਜੀ ਹਾਂਜੀ, ਜੇ ਤੇ ਗੋਸ਼ਤ ਲਿਆਉਣਾ? ਹਾਂਜੀ, ਪਤਾ ਕੀ ਗੱਲ ਆ, ਦੂਰ ਦੂਰ ਜਾਣਾ ਪੈਂਦਾ। ਤੁਸੀਂ ਸਾਰਾ ਕੁਝ ਬੋਰੇ 'ਚ ਪਾਇਆ ਹੁੰਦਾ, ਨਹਿਰ 'ਤੇ ਜਾ ਕੇ ਉਜਰੀ ਧੋ ਲੈਣੀ, ਤੁਹਾਨੂੰ ਕਾਹਦੀ ਟੈਨਸ਼ਨ? ਚਲੋ ਚਲੋ ਇੱਥੋਂ। ਮੈਂ ਗਿਆ ਪਤਾ ਨਹੀਂ ਕਿੰਨੇ ਕੁ ਮੁੰਡੇ ਵੀ ਆਉਣੇ ਆ ਕਿ 60 ਆਹ ਕਰ ਲਵੋ, 25 ਆਹ ਕਰ ਲਵੋ, ਆਹ ਲੜੀਆਂ ਕਰ ਲਵੋ। ਅਜੀਬ ਗੱਲ, ਖੋਤੇ ਵਾਲੀ ਸਾਈਡ 'ਤੇ ਤੁਹਾਡੇ 30 ਤੋਂ ਉੱਤੇ ਲੱਗਣੇ ਆ, ਆਹ ਜਿਹੜੀ ਆ ਸੁਲਾਹ ਵਾਲੀਆਂ, ਉਧਰ ਫੱਟੇ ਵਾਲੀ ਸਾਈਡ ਤੇ 50 ਤੋਂ ਉੱਤੇ ਲੱਗਣੀ ਆ। ਮੈਂ ਕਹਿੰਦਾ ਤੁਹਾਡੀ ਵੀ ਦੁਆ ਦਿਹਾੜੀ ਬਣ ਜਵੇ। ਉਹ ਇੰਨੀਆਂ ਲੜੀਆਂ ਖੋਤੇ ਦੇ, ਬੱਬਰ ਸ਼ੇਰ ਜਿਉਣਾ ਤੂੰ ਰੇੜੀ ਅੱਗੇ, ਹੈ ਵੀ ਉਹਦੇ ਅੱਗੇ ਤੂੰ ਲੜੀਆਂ ਲਾ ਦੇਣੀਆਂ ਕਿ ਉਹਨੂੰ ਬੰਦਾ ਨਾ ਦੇਖੇ। ਅਸੀਂ ਗੋਸ਼ਤ ਲੈਣ ਜਾਈਦਾ ਅੱਛੇ ਇਲਾਕਿਆਂ 'ਚੋਂ। ਉਹ ਭਾਈ ਰੇੜੀ ਨਹੀਂ ਸਜਾਈ ਦੀ, ਉਹ ਕਿੱਦਾਂ ਤੇਰੀ ਮੱਤ ਵੱਜੀ ਆ? ਹੈ ਕਦੋਂ ਦਾ ਤੂੰ ਦਿਮਾਗ ਜੱਟ ਕਰਨ ਨੇ ਬਾਈ? ਕੁਰਬਾਨੀ ਦੇ ਜਾਨਵਰ ਸਜਾਉਂਦੇ, ਅਸੀਂ ਕੁਛ ਕਹਿੰਦੇ ਆ? ਨਹੀਂ, ਉਹ ਤੇ ਉਹਨਾਂ ਨੇ ਕਿਸ ਤਰ੍ਹਾਂ ਦੇ ਉਹਨੂੰ ਝਾਂਜਰਾ ਪਾਉਂਦੇ, ਕਿੱਦਾਂ ਕਿਸ ਤਰ੍ਹਾਂ ਦੇ ਲੇਬਲ ਲਾਉਂਦੇ ਆ, ਅਸੀਂ ਕਦੀ ਬੋਲੇ ਆ? ਉਹ 12-12 ਲੱਖ ਦਾ ਵਿਹੜਾ ਹੁੰਦਾ, ਤੂੰ ਆ 330 ਵਾਲਾ ਖੋਤਾ ਸਜਾਈ ਜਾਂਦਾ, ਤੇਰੀ ਮੱਤ ਨਹੀਂ ਵੱਜੀ ਕਿਤੇ? ਉਹ ਏਡਾ ਵਿਹਲਾ ਘਰ ਤੂੰ? ਹੈ ਤੂੰ ਖੋਤੇ ਦੀ ਚਾਲ ਦੇਖ, ਤੇਰਾ ਉਹਦੇ ਅੱਗੇ ਬਹਿ ਕੇ ਨੱਚਣ ਨੂੰ ਦਿਲ ਕਰਨਾ? ਹਾਂਜੀ, ਖੋਤੇ ਦੀ ਦੇਖਣੀ ਹੀਰੋ ਵਾਲੀ ਆ? ਨਹੀਂ ਨਹੀਂ, ਉਹਦਾ ਮਾਲਕ ਹੀ ਹੀਰੋ ਲੱਗਣ ਦਿਆ। ਅੱਲਾ ਤੈਨੂੰ ਤੰਦਰੁਸਤੀ ਦੇਵੇ, ਮੈਂ ਤੈਨੂੰ ਤੇਲੇ ਦੁਆ ਕਰੂੰਗਾ ਹੁਣ ਬੁੱਧੜ ਦਿਨ। ਇਹ ਤੂੰ ਦੁਆ ਬਾਅਦ ਚ ਕਰੀ, ਮੈਂ ਜ਼ਬਾਨ ਧੋਣੀ, ਕਰੂਲੀ ਕਰਨੀ, ਮੈਂ ਤੈਨੂੰ ਸੋਹਣਾ ਕਹਿਤਾ ਪਹਿਲੇ, ਮੈਂ ਤੇਰੇ ਕੋਲ ਕਰੂਲੀ ਕਰਨੀ ਹਜੇ, ਮੈਂ ਤੇਰੇ ਮੂੰਹ ਚ ਗਾਰਾ ਪਾਤਾ, ਗਾਰਾ ਪਾਤਾ। ਉਹ ਭਾਈ ਚੱਲ ਇਥੋਂ, ਮੈਂ ਮਾਲ ਲੈ ਕੇ ਜਾਣਾ। ਕਿਹੜਾ ਮਾਲ? ਮੈਂ ਹੁਣ ਆਪਣੇ ਵੱਡੇ ਮੁੰਡੇ ਨੂੰ ਕਿਹਾ ਮੈਂ ਰੇੜੀ ਲੈ ਕੇ ਆ। ਉਹ ਇੱਥੇ ਕਿਸੇ ਸ਼ੈ ਨੂੰ ਹੱਥ ਨਾ ਲਾਈਓ, ਤੈਨੂੰ ਮੈਂ ਦੱਸਾਂ ਐਡਾ ਕਿਤੇ ਰੇੜੀਆਂ ਨੇ ਸਜਾਈ ਨਹੀਂ ਆ, ਇਹ ਤਾਂ ਕਮਰੇ ਵਾਲਾ ਸਮਾਨ ਆ ਭਾਈ, ਤੂੰ ਖੋਤਾ ਰੇੜੀ ਸਜਾਉਂਦੇ ਆ। ਤੂੰ ਪੈਸੇ ਲੈਣੇ ਆ ਕਿ ਕਮਰਾ ਲੈਣਾ? ਉਹ ਮੈਂ ਪੈਸੇ ਲੈਣੇ, ਲੇਕਿਨ ਅਸੀਂ ਆਪਣਾ ਮਿਆਰ ਵੀ ਵੇਖਣਾ ਵਾ। ਇਹ ਆਪਣਾ ਮਿਆਰ ਦੇਖਣਾ,
ਤੇਰਾ ਕਿਹੜਾ ਮਿਆਰ ਹੈ? ਇਸ ਤੋਂ ਅੱਗੇ ਤੂੰ ਕੀ ਵੇਖਣਾ ਹੁਣ? ਬਸ ਤੂੰ 6 ਖਾਨੇ ਬਣਾ ਦੇ, ਰੁਪਈਆ ਮੈਂ ਤੈਨੂੰ 900 ਦੇ ਦੂੰ। ਕਾਹਦੇ 6 ਖਾਨੇ ਬਣਾ ਦਾ? ਏਦਾਂ ਕਰ, 200 ਆਹ ਲਾ ਦੇ। ਅੱਛਾ, 500 ਆਹ ਲਾ ਦੇ। ਅੱਛਾ, ਤੇ 56 ਲਾ ਦੇ ਆ। ਹਾਂ, ਤੇ 60 ਲਾ ਦੇ ਉਹ, ਤੇ 5-6 ਆਹ ਰੱਖ ਦੇ ਉੱਤੇ ਉੱਤੇ ਆ ਲਾ ਕੇ ਨਾ ਉਹ ਪੈਰਾਸ਼ੂਟ। ਜਾ, ਰੁਪਈਆ ਮੈਂ ਤੈਨੂੰ 850 ਦੇ ਦੂੰ। ਹੁਣ ਬੜਾ ਬਾਲਾ ਲਾ ਮੇਰੇ ਤੋਂ। ਮੇਰੇ ਬਾਬਾ 800 ਓਏ, ਮੇਰੇ ਅੱਬੂ ਫੌਤ ਹੋਇਆ। ਫੌਤ ਹੋਇਆ, ਉਹਨੂੰ ਮਾਰੀ ਜਾਣਾ ਚਾਹੀਦਾ। ਕਰਤੂਤ ਕਿਦਾਂ ਦੀ ਕੀਤੀ ਉਹਨੇ? ਹਾਂ, ਤੈਨੂੰ ਜੰਮ ਕੇ ਤੇ ਸੂਬੇਦਾਰ ਲੱਗ ਗਿਆ ਸੀ ਤੇਰਾ ਪਿਓ। ਸੂਬੇਦਾਰ ਲੱਗ ਗਿਆ ਸੀ ਉਹ ਬੰਦਾ? ਬੁੱਝੇ ਤੇਰਾ ਖੋਤਾ ਫੁੱਟਬਾਲ ਜਿੱਤੇ ਆ, ਇੰਨਾ ਉਹਨੂੰ ਤੂੰ ਸ਼ਿੰਗਾਰਨ ਦੇ ਆ? ਹੈ ਕਿਹੜੀ ਗੱਲੋਂ ਐ? ਸਾਰਾ ਖਰਚਾ ਉਹਦੇ ਤੇ ਕਰਨੇ ਆ। ਆਪਣਾ ਆਪਣਾ ਸਟਾਈਲ ਆ ਮੰਗਣ ਦਾ। ਉਹ ਭਾਈ ਸਟਾਈਲ ਸਟੂਲ ਕੋਈ ਨਹੀਂ ਹੁੰਦਾ, ਚੱਲਦਾ ਔੜੇ। ਅਸੀਂ ਬਹੁਤੀ ਹੱਡੀ ਵਾਲਾ ਗੋਸ਼ਤ ਨਹੀਂ ਲੈਂਦੇ, ਜ਼ਿਆਦਾ ਗੋਲ ਗੋਸ਼ਤ ਨੂੰ ਪਸੰਦ ਕਰਦੇ ਆ, ਗੋਲ ਬੋਟੀ ਨੂੰ। ਤੁਸੀਂ 30-30 ਮਹੀਨੇ ਤੇ ਉਹਨੂੰ ਧੁੱਪੇ ਸੁਕਾਉਣਾ ਹੁੰਦਾ ਪਹਿਲਾਂ? ਉਹ ਸਾਡਾ ਆਪਣਾ ਹਿਸਾਬ ਕਿਤਾਬ ਆ। ਹਾਂ, ਮੈਂ ਵੇਖੀਆਂ ਤੁਹਾਡੀਆਂ ਬਾਈਪਾਸ ਤੇ ਕੋਠੀਆਂ, ਤੁਸੀਂ ਜਿਹੜਾ ਗੋਸ਼ਤ ਸੁੱਕਣੇ ਬੋਲਿਆ ਹੁੰਦਾ ਮੈਂ ਸਭ ਜਾਣਦਾ ਤੁਹਾਨੂੰ। ਚੱਲ ਨਿਕਲ ਇੱਥੋਂ। ਮੈਂ ਵੀ ਕਹਿਣ ਦਿਆ, ਮੰਨਦਾ ਹੀ ਨਹੀਂ ਏਡਾਂ ਦੀਆਂ ਚੀਜ਼ਾਂ ਵਾਲਾ, ਬੜੀ ਕਿੱਧਰ ਜਾਂਦਾ? ਚੱਲ ਦੌੜੇ ਤਾਂ 200 ਪਲੇਟ ਕਰ ਲਓ। ਉਹ 200 ਪਲੇਟ ਮੱਥੇ ਚ ਖਾਣੀ ਆ ਤੂੰ? ਹੈ, ਇੰਨਾ ਕਸਾਲ ਨਹੀਂ ਹੁੰਦਾ ਤੁਹਾਡੇ ਕੋਲ, 200 ਪਲੇਟ ਕੀ ਕਰਨੀ? ਚਾਰ ਦੁਆਰੀ ਜਾ ਜਾ ਕੇ ਸਾਡੀਆਂ ਹਾਂਡੀਆਂ ਦੇਖ, ਕਿਹੜੀਆਂ ਉਹ ਜਿਹੜੀਆਂ ਟੰਗੀਆਂ ਹੁੰਦੀਆਂ ਪੁੱਠੀਆਂ? ਹੈ, ਬੇੜਾ ਕਰਕ ਜਾਵੇ ਇੱਕ ਕੜਾਂਗੀ ਤੇ 11 ਪਤੀਲੀਆਂ ਟੰਗੀਆਂ ਹੁੰਦੀਆਂ ਸਾਰੀਆਂ ਦੇ ਕੰਨ ਫੜਾਏ ਤੁਸੀਂ? ਚੱਲ ਦੌੜੇ ਤਾਂ। ਕੰਮ ਕਰਦਾ ਫਿਰਦਾ ਮੈਂ ਆ ਗਿਆ ਪਤਾ ਨਹੀਂ ਕੀ ਲੈ ਦੁਕਾਨਦਾਰੀ ਨੂੰ। ਉਹ ਚੱਲ ਰੇੜੀ, ਇੱਕ ਦਰ ਕੋ ਸਜਾ ਨਹੀਂ ਹੁੰਦੀ। ਕੀ ਸਜਾਉਣਾ ਰੇੜੀ? ਮੈਂ ਤੇਰੀਆਂ ਨਾ ਖੱਦਾਂ ਸਜਾ ਦੇਣੀਆਂ ਘਸੁੰਨ ਮਾਰ ਕੇ, ਐਡੀ ਕਿਤੇ ਰੇੜੀ। ਮਰਨਾ ਵੀ ਜੇ ਚ ਰੱਖੋ ਏ। ਉਹ ਮਰਨਾ ਤੂੰ ਰੱਖ, ਤੈਨੂੰ ਪਤਾ ਨਹੀਂ ਯਤੀਮਾਂ ਦੇ ਹੱਥ ਚੁਕਣਾ ਕੋਈ ਚੰਗੀ ਗੱਲ ਆ? ਯਤੀਮ ਤੂੰ ਬੜਾ ਮੱਥੇ ਤੇ ਲਿਖਾਇਆ ਕਿ ਯਤੀਮ ਆ ਤੂੰ। ਤੇਰਾ ਅੱਬਾ ਮਰਿਆ ਹੋਵੇ ਤੈਨੂੰ ਲੱਗ ਲੋ ਜਾਵੇ। ਉਹ ਆਂਦਾ ਤੱਕ ਉਹ ਜਾ ਦਫਾ ਜਾ ਇਥੋਂ ਜਾ ਕਿਤੇ। ਉਹ ਜਾ, ਅੱਛਾ ਚੱਲ ਜਾਊਂਗਾ, ਚਲੇ ਜਾਊਂਗਾ, ਚਲੇ ਜਾਊਂਗਾ। ਅਰੇ ਬਕਵਾਸ ਕਰਦਾ ਕੋ, ਮੈਂ ਚਲੇ ਜਾਊਂਗਾ। 6:30 ਦਾ ਟਾਈਮ ਆ, 9 ਵਜੇ ਤੇ ਮੇਰੀ ਦੁਕਾਨ ਤੇ ਚੱਲਦਾ ਰਹੇ ਤੂੰ। ਤੇ ਇੱਥੇ ਬਲਬ ਲਾ ਲਾ, ਬਲਬ ਲਾ ਲਾ। ਉਹਦਾ ਕਹਿੰਦੇ ਸਾਡੇ ਬਿਜਲੀ ਲੱਗੀ ਆ। ਤੇਰੇ ਮੱਥੇ ਤੇ ਵੀ ਬਲਬ ਲਾਇਆ, ਤੇਰੇ ਨੈਣ ਨਕਸ਼ੀ ਦਿਖਣੇ ਨਹੀਂ। ਆ 5 ਮਿੰਟ ਹੋਰ ਆ, ਘਰ ਨਿਕਲ ਜਾ, ਤੂੰ ਦਿਖਣਾ ਕਿਸੇ ਨਹੀਂ। ਬੇੜਾ ਚੱਟ ਹੋ ਜੇ, ਮੈਂ ਗਿਆ ਪਤਾ ਨਹੀਂ ਆਇਆ ਜਾ ਕਿਤੇ ਗਾਹ ਗਾ ਗਿਆ। ਬਦਦੁਆਵਾਂ ਲੈ ਲਈ, ਚਲ ਰੋਂਦਾ ਦੁਕਾਨਦਾਰੀ ਨੂੰ। ਬੇੜਾ ਕਰਕੇ ਖੋਤਾ ਰੇੜੀ ਸਜਾਉਣੀ ਹੈ, ਮੈਂ ਗੋਸ਼ਤ ਮੰਗਣਾ ਲੱਗ ਲਾਣਾ ਤੇਰੇ ਤੇ। ਐਡਾ ਤੂੰ ਕਿਤੇ ਹਾਰਾਂ ਵਾਲਾ ਮੰਗਦਾ? ਆ ਚੱਲ ਮੁੰਡਿਆ, ਉਹਦੇ ਟੋਕਰੀਆਂ ਰੱਖ ਬੋਰੇ ਦੇ ਵਿੱਚ ਪਾ ਦਾ। ਇਹ ਹੁਣ ਤੈਨੂੰ ਇੱਥੇ ਦੇਖੇ ਨੇ, ਇਹਨੂੰ ਚੁੱਕ ਕੇ ਥੜੇ ਤੇ ਲੰਮਾ ਪਾ ਲਈ ਜ਼ਰਾ। ਚਵਲ ਜਿਹਾ ਨਾ ਹੋਵੇ ਤਾਂ, ਲਾਂਤੀ ਨਾ ਹੋਵੇ ਤਾਂ।